अमरदास पद बंद रामदास अर्जन गुर पर श्री हर गोबिंद हर राय हर कृष्ण गुर तेग बहादुर चंद दसवें गोबिंद सिंह गुर नमो चरण अरबिंद जिस मह अमृत ज्ञान बाणक भगत बैराग गुरु ग्रंथ साहिब उदत बंदो कर अनुराग एकंकार सतगुरु ते प्रसाद सच वाहेगुरु जी की फते सुध बूझन कीनी कहो प्रात की बारता कैसी गत चीनी श्री अर्जन जी देख के सुध बूझन कीनी वाहेगुरु जी का खालसा वाहेगुरु जी की फतेह परम सन्मान योग गुरु की साध संगत जी वड्या पागा वाले हो रात्रि दे सजे हुए सुंदर दीवाना अंदर हाजरियां भर के अपना जीवन सफल कर रहे हो सतगुरां दे पावन दरबार अंदर चल रही गौर इतिहास की लड़ीवार कथा जो आप जी रोजाना ही प्यार सहित श्रवण करते हो संगत जी सतगुरु गुरु रामदास पातशाह जी ने जदों अपने बच्चों की परख की तो उस परख विचों धन गुरु अर्जन देव जी महाराज पास होए सतगुरां ने गुरु अर्जन देव जी नूं गुरता गद्दी दे योग जान के गुरता गद्दी दी दात बख्शिश कीती प्रिती चंद जो धन गुरु अर्जन देव जी दे वड्डे भ्राता सन सतगुरां दे नाल ईरखा करन लग पए ईरखा वास हो करके इन्हां ने
ਅੰਮ੍ਰਿਤਸਰ ਦੇ ਚਾਰ ਚੁਫੇਰੇ ਆਪਣੇ ਬੰਦੇ ਖਿਲਾਰ ਦਿੱਤੇ। ਜਿਸ ਪਾਸਿਓਂ ਵੀ ਸੰਗਤ ਆਉਂਦੀ ਉਹ ਪਿਰਤੀ ਚੰਦ ਦੇ ਬੰਦੇ ਰਸ ਪਾਣੀ ਲੈ ਕੇ ਪਿਰਤੀ ਚੰਦ ਦੇ ਕੋਲ ਚਲੇ ਜਾਂਦੇ। ਜਦੋਂ ਲੰਗਰ ਦਾ ਸਮਾਂ ਆਉਂਦਾ ਤੇ ਸੰਗਤ ਨੂੰ ਗੁਰੂ ਦੇ ਲੰਗਰ ਵਿੱਚ ਭੇਜ ਦਿੰਦੇ। ਇਤਿਹਾਸ ਨੇ ਜ਼ਿਕਰ ਕੀਤਾ ਹੈ ਕਿ ਥੋੜ੍ਹੇ ਸਮੇਂ ਬਾਅਦ ਗੁਰੂ ਦਾ ਲੰਗਰ ਮਸਤਾਨਾ ਹੋ ਗਿਆ। ਕਦੇ ਲੰਗਰ ਪੱਕਦਾ, ਕਦੇ ਨਹੀਂ ਪੱਕਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਜਦੋਂ ਆਗਰੇ ਤੋਂ ਆਏ ਤਾਂ ਉਹਨਾਂ ਨੂੰ ਲੰਗਰ ਵਿੱਚੋਂ ਮਿੱਸਾ ਪ੍ਰਸ਼ਾਦਾ ਗੰਢੇ ਨਾਲ ਪ੍ਰਾਪਤ ਹੋਇਆ। ਬੜੇ ਹੈਰਾਨ ਹੋਏ ਵੇਖ ਕੇ ਵੀ ਕਦੇ ਉਹ ਵੀ ਸਮਾਂ ਸੀ ਜਦੋਂ ਗੁਰੂ ਘਰ ਦੇ ਅੰਦਰ ਰਸ ਅੰਮ੍ਰਿਤ ਖੀਰ ਪਿਆਲੀ ਵਰਤਦੀ ਸੀ। ਔਰ ਅੱਜ ਗੁਰੂ ਕੇ ਲੰਗਰ ਵਿੱਚ ਮਿੱਸੇ ਪ੍ਰਸ਼ਾਦੇ ਉਹ ਵੀ ਗੰਢੇ ਨਾਲ ਮਿਲ ਰਹੇ ਨੇ। ਸਤਿਗੁਰਾਂ ਦੇ ਪਾਸ ਜਾ ਕਰਕੇ ਬੇਨਤੀ ਕੀਤੀ, ਸਤਿਗੁਰੂ ਜੀ ਮੇਰੀ ਤੁਹਾਡੇ ਨਾਲ ਦੋਹਰੀ ਰਿਸ਼ਤੇਦਾਰੀ ਹੈ। ਇੱਕ ਤਾਂ ਮੈਂ ਤੁਹਾਡਾ ਸਿੱਖ ਹਾਂ ਔਰ ਦੂਸਰਾ ਰਿਸ਼ਤੇਦਾਰੀ ਵਿੱਚੋਂ ਮਹਾਰਾਜ ਤੁਹਾਡਾ ਮੈਂ ਮਾਮਾ ਵੀ ਲੱਗਦਾ ਹਾਂ। ਮੇਰੀ ਬੇਨਤੀ ਹੈ ਕਿ ਜੋ ਸੰਗਤ ਵੱਲੋਂ ਭੇਟਾ ਆਉਂਦੀ ਹੈ ਕਿ ਅੱਜ ਕੱਲ੍ਹ ਉਹ ਭੇਟਾ ਆਪ ਜੀ ਜਮ੍ਹਾਂ ਕਰਵਾਉਣ ਲੱਗ ਪਏ ਹੋ। ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਤੁਹਾਡੇ ਭੈਣ ਜੀ ਲੰਗਰ ਵਿੱਚ ਲੰਗਰ ਵਰਤਾ ਰਹੇ ਨੇ, ਤੁਸੀਂ ਉਹਨਾਂ ਨੂੰ ਪੁੱਛੋ। ਭਾਈ ਸਾਹਿਬ ਭਾਈ ਗੁਰਦਾਸ ਜੀ ਲੰਗਰ ਵਿੱਚ ਗਏ, ਬੀਬੀ ਭਾਨੀ ਜੀ ਨੂੰ ਜਾ ਕਰਕੇ ਪੁੱਛਿਆ। ਬੀਬੀ ਭਾਨੀ ਜੀ ਨੇ ਸੰਗਤ ਜੀ ਸੱਚ ਦੱਸਿਆ ਤੇ ਕਹਿਣ ਲੱਗੇ ਜਦੋਂ ਦੇ ਇਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਨੇ ਉਦੋਂ ਤੋਂ ਪਿਰਤੀ ਚੰਦ ਇਹਨਾਂ ਨਾਲ ਈਰਖਾ ਕਰਦਾ ਹੈ। ਈਰਖਾ ਵੱਸ ਹੋ ਕਰਕੇ ਉਹਨੇ ਆਪਣੇ ਬੰਦੇ ਅੰਮ੍ਰਿਤਸਰ ਸ਼ਹਿਰ ਦੇ ਚਾਰ ਚੁਫੇਰੇ ਖਿਲਾਰੇ ਹੋਏ ਨੇ। ਜੋ ਕੁਛ ਸੰਗਤਾਂ ਭੇਟਾਵਾਂ ਲੈ ਕੇ ਆਉਂਦੀਆਂ ਨੇ ਉਹ ਪਿਰਤੀ ਚੰਦ ਦੇ ਬੰਦੇ ਲੈ ਜਾਂਦੇ ਨੇ। ਗੁਰੂ ਕੇ ਲੰਗਰ ਵਿੱਚ ਰਸ ਪਾਣੀ ਨਾ ਆਉਣ ਕਰਕੇ ਲੰਗਰ ਮਸਤਾਨਾ ਹੋ ਗਿਆ ਹੈ। ਭਾਈ ਗੁਰਦਾਸ ਜੀ ਨੇ ਬਾਬਾ ਬੁੱਢਾ ਜੀ ਦੇ ਨਾਲ ਵਿਚਾਰ ਕੀਤੀ ਤੇ ਹੋਰ ਗੁਰਸਿੱਖਾਂ ਨੂੰ ਨਾਲ ਲਿਆ। ਆਪ ਜੀ ਗੁਰਦੁਆਰਾ ਪਿਪਲੀ ਸਾਹਿਬ ਵਾਲੇ ਸਥਾਨ ਤੇ ਪਹੁੰਚੇ ਜੋ ਖਾਲਸਾ ਕਾਲਜ ਦੇ ਪਾਸ ਹੈ। ਸੰਗਤ ਜੀ ਇੱਥੇ ਜਾ ਕਰਕੇ ਇਹਨਾਂ ਗੁਰਸਿੱਖਾਂ ਨੇ
नानक चाई इटा का एक थड़ा तैयार करके ओदे उपर चिट्टी चादर बिछा के ओदे उपर चौर रख के आप कोल बैठ गए। जो लेंदे विचो संगत आई उन्होंने भाई साहब भाई गुरदास जी ने बाबा जी बाबा बुढ़ा साहब जी ने पछाण के पूछया आप इत्थे किवें बैठे हो। भाई गुरदास जी ने प्रति चंद का भांडा जिहड़ा सी ओह फोड़िया ते आखिया इस कारण करके इत्थे बैठे हो, आप जो कुछ भी गुरु के लंगर वास्ते लेके आए हो ओ सानू तुसी इत्थे दे जाओ, असी आप गुरु के लंगर विच पचावांगे। आप चल के सतगुरां दे दर्शन दीदार करो। संगत जी जदों इस तरह कुछ दिन गुरु के सिखां ने संगतां दे पासों कार भेटा लियाण के गुरु के लंगर विच पाई, लंगर दी प्रथा फिर आरंभ हुई। प्रति चंद दे हाथ कुछ भी ना लगा। उस वेले प्रति चंद अमृतसर शहर छड के हेहर पिंड चला गया। सतगुरु पंजवें पातशाह जी ने भाई गुरदास जी ने भेजा कि जाओ प्रति चंद कहो कि वह वापस इतने श्री अमृतसर साहब आ जा। जो भाई गुरदास जी हजूर का हुक्म मन के गए तो प्रति चंद संगत जी बड़ा ही अग बबोला होया पिया सी। उन्हें भाई गुरदास जी ने बड़े ही वध घट वचन बोले क्योंकि बंदा जदों संगत जी मायाकारी होवे उदों उन्हूं हंकार हुंदा है जां उहदी सरकारी दरबारी चलदी होवे तां वी उहनूं हंकार हुंदा है। और जदों भाई गुरदास जी ने प्रति चंद दे पासों बड़े अस्त व्यस्त बचन सुने तां आप जी वापस आ गए। प्रति चंद ने कहा मैं अमृतसर नहीं आवांगा, गुरु अर्जन देव जी दे नाल मिलाप नहीं करांगा, मेरी सुलही खां दे नाल चंगी गलबात है और जहांगीर उन्हां दे राही मेरी मन्नेगा और मैं सो उन्हां दे राही गुरता गद्दी नूं प्राप्त करांगा। जदों भाई गुरदास जी वापस आए ता हजूर सतगुरु पंजवें पातशाह जी ने अपने कोल बुला करके बड़े प्यार सहित सतगुरु पंजवें पातशाह जी भाई साहब भाई गुरदास जी नूं पुछते हैं इतों की करापा पिछले त्याग के विचार सरवण की सी और चल रहे त्याग के जिमें भाई साहब भाई गुरदास जी हेहर नगर गए उतों फिर वापस आए ओदियां आप जीआं ने तेई पौड़ियां दी विचार कल दे दीवाना विच सरवण कीती सी। बाकी जो विचार
ਰਹਿੰਦੀ ਹੈ। ਆਓ ਅਣ ਵਿਅਕਤੀਆਂ ਨੂੰ ਇਕਾਗਰ ਕਰਕੇ ਸਰਵਣ ਕਰਨਾ ਕਰੀਏ ਜੀ। ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਸ੍ਰੀ ਅਰਜਨ ਜੀ ਦੇਖ ਕੇ ਸੁਧ ਬੂਝਣ ਕੀਨੀ। ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਵੇਖ ਕੇ ਤੇ ਹੇਅਰ ਪਿੰਡ ਦੀ ਜਿਹੜੀ ਸੁੱਧ ਖਬਰ ਸੀ ਉਹ ਪੁੱਛਣਾ ਕੀਤੀ। ਕਹੋ ਪ੍ਰਾਤ ਕੀ ਵਾਰਤਾ ਕੈਸੀ ਗਤ ਚੀਨੀ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਭਾਈ ਸਾਹਿਬ ਜੀ ਆਪ ਦੱਸੋ ਸਾਡੇ ਭਰਾ ਦੀ ਗੱਲਬਾਤ, ਉਹਨਾਂ ਦੀ ਹਾਲਤ ਆਪ ਜੀ ਨੇ ਕਿਹੋ ਜੀ ਵੇਖੀ ਹੈ। ਕਿਸ ਪ੍ਰਕਾਰ ਕੋ ਮਤ ਹੈ ਆਵਨ ਇਸ ਥਾਨਾ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਵੀ ਉਹਨਾਂ ਦੀ ਮਤ ਸੋ ਕਿਸ ਪ੍ਰਕਾਰ ਹੈ ਕਿ ਉਹ ਇੱਥੇ ਅੰਮ੍ਰਿਤਸਰ ਸਾਹਿਬ ਆਉਣਗੇ ਜਾਂ ਨਹੀਂ। ਦੋਸਤ ਸੁਭਾਵ ਤਿਆਗਿਓ ਮਾਨਿਓ ਕੇ ਨਾ ਮਾਨਾ। ਪ੍ਰਿਥੀ ਚੰਦ ਨੇ ਆਪਣਾ ਦੁਸ਼ਟ ਸੁਭਾਅ ਤਿਆਗਿਆ ਕਿ ਨਹੀਂ, ਉਹਨਾਂ ਨੇ ਤੁਹਾਡਾ ਵਚਨ ਮੰਨਿਆ ਕਿ ਨਹੀਂ ਮੰਨਿਆ। ਭਾਵੇਂ ਪ੍ਰਿਥੀ ਚੰਦ ਦਾ ਜਨਮ ਗੁਰੂ ਘਰ ਵਿੱਚ ਹੋਇਆ ਪਰ ਉਹਨਾਂ ਨੂੰ ਗੁਰੂ ਘਰ ਦੀ ਲਾਗ ਨਹੀਂ ਲੱਗੀ। ਸੰਗਤ ਜੀ ਪ੍ਰਿਥੀ ਚੰਦ ਦਾ ਖਿਆਲ ਕੇਵਲ ਮਾਇਆ ਵਾਲੇ ਪਾਸੇ ਰਿਹਾ। ਜਦੋਂ ਹਜ਼ੂਰ ਨੇ ਲਾਹੌਰ ਭੇਜਣ ਵਾਸਤੇ ਕਿਹਾ ਸੀ ਤੇ ਉਦੋਂ ਵੀ ਜਵਾਬ ਦਿੱਤਾ ਤੇ ਕਹਿਣ ਲੱਗੇ ਮੇਰੇ ਤੋਂ ਬਗੈਰ ਸੰਗਤ ਦੀ ਸਾਂਭ ਸੰਭਾਲ ਕੌਣ ਕਰੇਗਾ। ਜੋ ਚੜ੍ਹਤ ਚੜਾਵਾ ਹੈ ਉਹਦੀ ਸੰਭਾਲ ਕੌਣ ਕਰੇਗਾ। ਕੇਵਲ ਪ੍ਰਿਥੀ ਚੰਦ ਦਾ ਧਿਆਨ ਮਾਇਆ ਦੇ ਵਿੱਚ ਹੀ ਲੱਗਾ ਰਿਹਾ। ਇਸ ਕਰਕੇ ਹਜ਼ੂਰ ਨੇ ਕਿਹਾ ਵੀ ਪ੍ਰਿਥੀ ਚੰਦ ਨੇ ਆਪਣਾ ਦੁਸ਼ਟ ਜਿਹੜਾ ਸਖਤ ਕਰੜਾ ਸੁਭਾਅ ਸੀ ਉਹ ਤਿਆਗਿਆ ਕਿ ਨਹੀਂ, ਤੁਹਾਡਾ ਕਿਹਾ ਹੋਇਆ ਬਚਨ ਉਹਨਾਂ ਨੇ ਮੰਨਿਆ ਕਿ ਨਹੀਂ ਮੰਨਿਆ। ਆਤ ਬੰਦ ਭਾਈ ਕਹਿਓ ਤੁਮ ਪ੍ਰਬਲ ਪਾਇਆ। ਹੱਥ ਜੋੜ ਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣ ਲੱਗੇ ਮਹਾਰਾਜ ਤੁਹਾਡੀ ਮਾਇਆ ਬੜੀ ਪ੍ਰਬਲ ਹੈ। ਜੋਗੀ ਮੁਨ ਜਨ ਆਦਿ ਤੇ ਕੋ ਕੋ ਨਾ ਪ੍ਰਭਾਇਆ। ਸੱਚੇ ਪਾਤਸ਼ਾਹ ਜੀ ਇਸ ਮਾਇਆ ਨੇ ਯੋਗੀਆਂ ਨੂੰ ਮੁਨੀਸ਼ਵਰਾਂ ਨੂੰ ਜਨਾਂ ਨੂੰ ਇਤਿਹਾਸਕ ਕਿਸ ਕਿਸ ਨੂੰ ਨਹੀਂ ਪਰਮਾਇਆ। ਇਸ ਮਾਇਆ ਨੇ ਕੋਈ ਛੱਡਿਆ ਹੀ ਨਹੀਂ ਜਿਹਨੂੰ ਨਾ ਪਰਮਾਇਆ ਹੋਵੇ, ਜਿਹਦੇ 'ਤੇ ਮਾਇਆ ਦਾ ਅਸਰ ਨਾ ਹੋਇਆ ਹੋਵੇ। ਸਤਿਗੁਰਾਂ ਨੇ ਗੁਰਬਾਣੀ ਅੰਦਰ ਵੀ ਜ਼ਿਕਰ ਕੀਤਾ ਹੈ। ਸਤਿਗੁਰੂ ਜੀ ਕਹਿੰਦੇ ਮਾਇਆ ਨਾਲੋਂ ਹੋਰ ਕੋਈ ਵੱਡਾ ਭਲਵਾਨ ਨਹੀਂ। ਜਿਸ ਮਾਇਆ ਨੇ ਵੱਡੇ ਵੱਡੇ ਦੇਵਤੇ ਯੋਗੀ ਸਾਧਨਾ ਕਰਨ ਵਾਲੇ ਆਦਿਕ ਜਿਹੜੇ ਸੀ ਸਾਰਿਆਂ ਨੂੰ ਪਰਵਾਇਆ ਹੋਇਆ ਸੀ। ਇਸ ਕਰਕੇ ਮਹਾਰਾਜ ਪ੍ਰਿਥੀ ਚੰਦ ਵਿਚਾਰਾ ਕੀ ਹੈ ਜਿਹੜਾ ਇਸ ਪ੍ਰਬਲ ਮਾਇਆ ਤੋਂ ਬਚ ਸਕਦਾ। ਪ੍ਰਿਥੀ ਚੰਦ ਵੀ ਮਾਇਆ ਦੇ ਭਰਮ ਵਿੱਚ ਭਰਮਿਆ ਹੋਇਆ ਹੈ। ਜਥਾ ਭਵਿੱਖਿਅਤ ਕ੍ਰਿਤ ਕੋ ਕਰਵੇ ਕੋ ਚਾਹੀ। ਸੋ ਜਥਾ ਭਵਿੱਖਿਅਤ ਕ੍ਰਿਤ ਕੋ ਆਉਣ ਵਾਲੇ ਸਮੇਂ ਦੀ ਜਿਹੜੀ ਕਿਰਤ ਹੈ ਕਰਮੇ ਕੋ ਚਾਹੀ,
ਜੋ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਚਾਹੁੰਦਾ ਸੀ। ਇਸ ਪ੍ਰਕਾਰ ਹੀ ਬਣ ਸਕੇ ਕੋਈ ਅਨਤ ਨਾਹੀ। ਸੋ ਕਹਿਣ ਲੱਗੇ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਕਿਉਂਕਿ ਉਹਨੇ ਬਚਨ ਕਹੇ ਸੀ ਭਾਈ ਗੁਰਦਾਸ ਜੀ ਨੂੰ ਕਿ ਮੈਂ ਸੁਲੀਖਾ ਦੇ ਰਾਹੀਂ ਜਹਾਂਗੀਰ ਨਾਲ ਮਿਲਾਪ ਕਰਾਂਗਾ ਔਰ ਇਹਨਾਂ ਨੂੰ ਤਪਦੀ ਹੋਈ ਅਗਨੀ ਵਿੱਚ ਬਿਠਾਵਾਂਗਾ। ਬੜੇ ਕਠੋਰ ਬਚਨ ਕਹੇ ਸਨ, ਕਿਉਂਕਿ ਪ੍ਰਿਥੀ ਚੰਦ ਦਾ ਸੁਭਾਅ ਹੀ ਐਸਾ ਸੀ। ਇਸੇ ਕਰਕੇ ਹਜ਼ੂਰ ਨੇ ਕਿਹਾ ਸੀ ਇਹਦਾ ਸੁਭਾਅ ਦੁਸ਼ਟ ਹੈ। ਸੰਗਤ ਜੀ, ਹਜ਼ੂਰ ਆਉਣ ਵਾਲੇ ਸਮੇਂ ਦੀ ਬਾਬਤ ਵਿਚਾਰਦੇ ਨੇ ਕਿ ਜੋ ਪਰਮੇਸ਼ਰ ਦਾ ਹੁਕਮ ਹੈ ਉਹ ਟਲਦਾ ਨਹੀਂ। ਇਸ ਕਰਕੇ ਇਸ ਪ੍ਰਕਾਰ ਹੀ ਬਣ ਸਕੇ, ਉਸੇ ਪ੍ਰਕਾਰ ਹੀ ਬਣੇਗਾ। ਹੋਵੇ ਅਣਤਾ ਨਾਹੀਂ, ਭਾਵ ਹੋਰ ਕੁਛ ਵੀ ਨਹੀਂ ਹੋ ਸਕਦਾ। ਜਿਵੇਂ ਪਰਮੇਸ਼ਰ ਕਰਦਾ ਹੈ, ਜਿਵੇਂ ਪਰਮੇਸ਼ਰ ਨੂੰ ਪਾਉਂਦਾ ਹੈ, ਚੰਗਾ ਲੱਗਦਾ ਹੈ, ਉਸੇ ਤਰ੍ਹਾਂ ਹੀ ਹੁੰਦਾ ਹੈ। ਜਿਸ ਪਰ ਕਰਨਾ ਨਿਜ ਕਰਹੂ ਤੇ ਹਾਥ ਬਚਾਵੋ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਸੱਚੇ ਪਾਤਸ਼ਾਹ ਜਿਸ ਦੇ ਉੱਪਰ ਆਪ ਕਿਰਪਾ ਦਾ ਹੱਥ ਰੱਖਦੇ ਹੋ, ਮਹਾਰਾਜ ਜੀ ਨੂੰ ਆਪ ਹੱਥ ਦੇ ਕੇ ਬਚਾਉਂਦੇ ਹੋ, ਸੱਚੇ ਪਾਤਸ਼ਾਹ ਜੀ ਕੋਈ ਇਸ ਮਾਇਆ ਤੋਂ ਬਚਦਾ ਹੈ। ਨਿੰਦਕ ਦੁਰਜਨ ਸਿੰਧ ਭਾਵ ਇਸ ਵਿਖੇ ਡੁਬਾਵੋ। ਅਤੇ ਮਹਾਰਾਜ ਜਿਹੜੇ ਨਿੰਦਕ ਨੇ, ਦੁਰਜਣ ਵੈਰੀ ਨੇ, ਇਹਨਾਂ ਨੂੰ ਸਿੰਧ ਸਮੁੰਦਰ ਤੇ ਭਾਵਨਾਮ ਸੰਸਾਰ ਤਾਂ ਹੈ, ਸੰਸਾਰ ਸਮੁੰਦਰ ਦੇ ਵਿੱਚ ਹੀ ਡੁਬਾਵੋ, ਡੋਬ ਦੇਣਾ ਕਰੋ। ਕਿਮ ਉਧਾਰ ਤਿਨ ਹੋਈ ਸਕੈ ਗੋਤੈ ਨਿਤ ਖਾਵੈ। ਮਹਾਰਾਜ ਇਹਨਾਂ ਦਾ ਕਿਵੇਂ ਉਧਾਰ ਹੋ ਸਕਦਾ ਹੈ, ਕਿਉਂਕਿ ਇਹ ਤਾਂ ਨਿਤਾ ਪ੍ਰਤੀ ਹੀ ਸੋ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਵਿਕਾਰਾਂ ਦੇ ਪਾਣੀ ਵਿੱਚ ਗੋਤੇ ਕਰਦੇ ਹਨ। ਹੋਤ ਨਾ ਪ੍ਰਾਪਤ ਹੋਤ ਹੈ ਕਿਮ ਤਟ ਪਰ ਆਵੈ। ਹੋਤ ਨਾਮ ਜਹਾਜ਼ ਦਾ ਹੈ ਸੰਗਤ ਜੀ। ਭਾਈ ਸਾਹਿਬ ਜੀ ਕਹਿੰਦੇ ਨੇ ਮਹਾਰਾਜ ਇਹਨਾਂ ਨੂੰ ਨਾਮ ਰੂਪੀ ਜਹਾਜ਼ ਪ੍ਰਾਪਤ ਨਹੀਂ ਹੋ ਰਿਹਾ, ਇਸ ਕਰਕੇ ਇਹ ਕਿਵੇਂ ਪਾਰਲੇ ਕਿਨਾਰੇ ਲੱਗਣਗੇ, ਇਹਨਾਂ ਦਾ ਪਾਰ ਉਤਾਰਾ ਕਿਵੇਂ ਹੋਵੇਗਾ। ਇਹਨਾਂ ਦਾ ਪਾਰ ਉਤਾਰਾ ਨਹੀਂ ਹੋ ਸਕਦਾ ਮਹਾਰਾਜ, ਜਿੰਨਾ ਚਿਰ ਆਪ ਕਿਰਪਾ ਕਰਕੇ ਇਹਨਾਂ ਨੂੰ ਨਾਮ ਦੇ ਜਹਾਜ਼ ਉੱਪਰ ਨਹੀਂ ਚੜਾਉਂਦੇ। ਜਥਾ ਕਿਰਿਆ ਬੋਲਣ ਗਤੀ ਪਾਖੰਡ ਕਰੰਤਾ। ਔਰ ਭਾਈ ਸਾਹਿਬ ਜੀ ਕਹਿਣ ਲੱਗੇ ਮਹਾਰਾਜ ਜਿਵੇਂ ਉਹਨਾਂ ਦੀ ਬੋਲਣ ਦੀ ਕਿਰਿਆ ਹੈ, ਉਹਨਾਂ ਦੀ ਹਾਲਤ ਹੈ ਅਤੇ ਪਾਖੰਡ ਆਦਿ ਕਰਦੇ ਹਨ। ਜਿਵ ਦੁਰਜਨਤਾ ਕਰਦ ਹੈ ਜਿਵ ਲੋਭ ਤਰੰਤਾ। ਜਿਵੇਂ ਉਹ ਵੈਰ ਭਾਵਨਾ ਕਰਦੇ ਹਨ ਅਤੇ ਜਿਵੇਂ ਉਹ ਆਪਣੇ ਮਨ ਅੰਦਰ ਲੋਭ ਰੱਖਦੇ ਹਨ। ਜਿਵ ਪ੍ਰਲੋਕ ਮੈਂ ਕਦੀ ਹੋਏ ਜਿਵ ਮਨ ਕੋ ਪਾਪੀ। ਅਤੇ ਜਿਵੇਂ ਪ੍ਰਲੋਕ ਵਿੱਚ ਉਹਨਾਂ ਦੀ ਮੁਕਤੀ ਹੋਵੇ ਔਰ ਜਿਵੇਂ ਉਹ ਮਨ ਕਰਕੇ ਪਾਪੀ ਹਨ। ਪਰ ਜਸ ਪਰ ਐਸ਼ਵਰਜ ਇੱਕ ਜਿਵ ਹਵੈ ਸੰਤਾਪੀ। ਮਹਾਰਾਜ ਉਹ ਪਰ ਜਸ ਪਰ ਐਸ਼ਵਰਜ ਪਿਖ ਉਹ ਪਰਾਏ ਜਸ ਪਰਾਈ ਵਡਿਆਈ ਨੂੰ ਵੇਖ ਕਰਕੇ ਅਥਵਾ ਪਰਾਏ ਸੁਖ ਨੂੰ ਵੇਖ ਕਰਕੇ ਜਿਵੇਂ ਸੰਤਾਪੀ ਦੁਖੀ ਹੁੰਦੇ ਹਨ। ਵਾਰ ਕਰੀ ਪ੍ਰਥਾਏ ਤਿਸ ਹੈ ਜਥਾ ਬਿਕਾਰੀ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ
ਆਪਣੀਆਂ ਵਾਰਾਂ ਦੇ ਅੰਦਰ ਪਿਰਥੀ ਚੰਦ ਦੇ ਪਰਥਾਏ ਇੱਕ ਵਾਰ ਉਚਾਰਨ ਕੀਤੀ ਹੈ ਸੰਗਤ ਜੀ। ਉਸ ਵਾਰ ਦੇ ਅੰਦਰ ਭਾਈ ਗੁਰਦਾਸ ਜੀ ਨੇ ਜੋ ਗੁਰੂ ਰਾਮਦਾਸ ਜੀ ਦੇ ਬਚਨ ਕੀਤੇ ਸਨ, ਹਜ਼ੂਰ ਨੇ ਕਿਹਾ ਸੀ ਇਹ ਮੀਣਾ ਹੈ ਪਿਰਥੀ ਚੰਦ ਨੂੰ। ਗੁਰੂ ਰਾਮਦਾਸ ਜੀ ਨੇ ਕਿਹਾ ਸੀ ਇਹ ਮੀਣਾ ਹੈ ਤੇ ਮੀਣਿਆਂ ਦੀ ਵਾਰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਲਿਖੀ ਹੈ। ਔਰ ਇੱਥੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਜ਼ਿਕਰ ਕੀਤਾ ਹੈ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇੱਕ ਵਾਰ ਲਿਖੀ ਹੈ ਜਿਸ ਤਰ੍ਹਾਂ ਦਾ ਔਗਣੀ ਹੈ ਪਿਰਥੀ ਚੰਦ ਤਿਮ ਬਨਾਏ ਕਰ ਬਗ ਬਿਖੈ ਆਨੀ ਲਿਖ ਸਾਰੀ। ਔਰ ਕਹਿੰਦੇ ਨੇ ਭਾਈ ਗੁਰਦਾਸ ਜੀ ਨੇ ਨਗਰ ਵਿੱਚ ਨਗਰ ਤੋਂ ਆਉਂਦਿਆਂ ਆਉਂਦਿਆਂ ਪਿਰਥੀ ਚੰਦ ਨੂੰ ਮਿਲ ਕੇ ਜਦੋਂ ਵਾਪਸ ਪਰਤੇ ਨਾ ਜੀ, ਤੇ ਆਉਂਦਿਆਂ ਆਉਂਦਿਆਂ ਰਸਤੇ ਦੇ ਵਿੱਚ ਉਹਨਾਂ ਨੇ ਸੋਚ ਕੇ ਇਹ ਸਾਰੀ ਵਾਰ ਜਿਹੜੀ ਸੀ ਉਹ ਲਿਖੀ ਹੈ। ਸੋ ਸੁਣੀ ਹੈ ਸਭ ਜਾਣੀ ਹੈ ਮਹਿ ਕਰੋ ਉਚਾਰੀ ਤੇ ਬੇਨਤੀ ਕੀਤੀ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ, ਮਹਾਰਾਜ ਜੋ ਰਸਤੇ ਦੇ ਵਿੱਚ ਆਉਂਦਿਆਂ ਮੈਂ ਵਾਰ ਉਚਾਰਨ ਕੀਤੀ ਹੈ ਇੱਕ ਮੀਣਿਆਂ ਦੀ, ਸੋ ਸੁਣੀਏ ਸਭ ਜਾਣੀਏ। ਮਹਾਰਾਜ ਉਹ ਆਪ ਕਿਰਪਾ ਕਰਕੇ ਸਰਵਣ ਕਰੋ ਅਤੇ ਉਹ ਸਾਰੀ ਵਾਰ ਨੂੰ ਜਾਣਨਾ ਕਰੋ ਜੋ ਮੈਂ ਉਚਾਰਨ ਕੀਤੀ ਹੈ। ਸੁਭ ਗੁਣ ਜਿਸਮੈ ਲੇ ਸਨੈ ਅਹੰਕਾਰ ਅਫਾਰੀ। ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਪਿਰਥੀ ਚੰਦ ਦੇ ਅੰਦਰ ਸ਼ੁਭ ਗੁਣਾਂ ਦੀ ਲੇਸ਼ ਨਹੀਂ, ਅਰੰਚਕ ਵਾਤਰ ਵੀ ਉਹਦੇ ਅੰਦਰ ਸ਼ੁਭ ਗੁਣ ਨਹੀਂ ਟਿਕੇ, ਸੋ ਇਸ ਤਰ੍ਹਾਂ ਹੰਕਾਰ ਦੇ ਨਾਲ ਪਿਰਥੀ ਚੰਦ ਜਿਹੜਾ ਆਪਰਿਆ ਹੋਇਆ ਹੈ। ਦੋਹਰਾ ਹੈ ਸਤੀਸ਼ਵੀ ਵਾਰ ਜੋ ਗਿਰਾ ਕਰੀ ਗੁਰਦਾਸ। ਸੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਛੱਤਵੀਂ ਵਾਰ ਹੈ ਜਿਹਨੂੰ ਮੀਣਿਆਂ ਦੀ ਵਾਰ ਕਿਹਾ ਜਾਂਦਾ ਹੈ ਸੰਜੈ ਜੀ। ਔਰ ਭਾਈ ਗੁਰਦਾਸ ਜੀ ਨੇ ਤਾਂ ਇਹ ਤੋਂ ਤੀਕਰ ਵੀ ਜ਼ਿਕਰ ਕੀਤਾ ਹੈ ਕਿ ਜਿਹੜੇ ਮੀਣਿਆਂ ਦਾ ਸੰਗ ਕਰਨਗੇ ਉਹਨਾਂ ਦਾ ਵੀ ਪਾਰ ਉਤਾਰਾ ਨਹੀਂ ਹੋਵੇਗਾ। ਔਰ ਹੈ ਛੱਤੀਸਵੀਂ ਵਾਰ ਜੋ ਗਿਰਾ ਕਰੀ ਗੁਰਦਾਸ, ਭਾਈ ਗੁਰਦਾਸ ਜੀ ਨੇ ਜੋ ਬਾਣੀ ਮੀਣਿਆਂ ਦੇ ਪਰਥਾਏ ਉਚਾਰਨ ਕੀਤੀ ਉਹ ਛੱਤਵੀਂ ਵਾਰ ਹੈ। ਲੱਗਿਓ ਸੁਨਾਵਨ ਖੋਟ ਤੇ ਸ੍ਰੀ ਸਤਿਗੁਰ ਕੇ ਪਾਸ। ਪਿਰਥੀ ਚੰਦ ਦਾ ਖੋਟਾ ਵਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਸੁਣਾਉਣ ਲੱਗੇ ਹਨ। ਨਿਸ਼ਾਨੀ ਸ਼ਾਂਦਾ ਕਾਲੇ ਮੁਖ ਮੀਣਾ ਭਇਓ ਬੜ ਦੰਬ ਕਮਾਵੈ। ਮਹਾਰਾਜ ਸਾਹਿਬ ਜੀ ਨੂੰ ਬੇਨਤੀ ਕਰਦੇ ਨੇ ਭਾਈ ਗੁਰਦਾਸ ਜੀ, ਮਹਾਰਾਜ ਹੈ ਤਾਂ ਤੁਹਾਡਾ ਵੱਡਾ ਭਰਾ ਹੈ ਪਿਰਥੀ ਚੰਦ, ਪਰ ਉਹਦੇ ਵਿੱਚ ਨਾ ਇਹੋ ਜਿਹੀਆਂ ਨਿਸ਼ਾਨੀਆਂ ਨੇ, ਇਹੋ ਜਿਹੇ ਉਹਦੇ ਗੁਣ ਦਿਸ ਰਹੇ ਨੇ। ਕਾਲੇ ਮੁੱਖ, ਮਹਾਰਾਜ ਕਾਲੇ ਮੂੰਹ ਵਾਲਾ ਹੈ। ਮੀਣਾ ਭਇਓ, ਮਹਾਰਾਜ ਉਹ ਮੀਣਾ ਹੈ। ਬੜ ਦੰਭ ਕਮਾਵੇ, ਬਹੁਤ ਵੱਡਾ ਦੰਭ ਕਮਾਉਂਦਾ, ਪਖੰਡ ਕਰਦਾ ਹੈ। ਜੀਵਨ ਚੁਣ ਖਾਵੈ। ਸੋ ਇਸ ਤਰ੍ਹਾਂ ਕਹਿੰਦੇ ਨੇ ਜਿਵੇਂ ਮੋਰ ਤਾਂ ਭੇਖ ਤੇ ਬਚਨ ਸ਼ੁਭ ਹੁੰਦੇ ਹਨ, ਪਰ ਉਹ ਖਾਂਦਾ ਜੀਵਾਂ ਨੂੰ ਚੁਣ ਚੁਣ ਕੇ ਹੈ।
भाई साहब भाई गुरदास जी कहते ने प्रिती चंद का भी लिबास ऐसा ही है मोर वर्गा उपरों बड़ा सोहना दिखता है बचन भी बड़े सुंदर करता है पर महाराज अंदरों वो मीणा है मुख उहदा काला है मन दे विच घुटियाई है और उपरों तो मोर वर्गा है पर जिवें मोर जीवा नूं चुण चुण के खांदा ने इस तरह ही प्रिती चंद जिहड़ा है ਇਹ ਲੋਕਾਂ ਦੇ ਪਾਸੋਂ ਮਾਇਆ ਇਕੱਠੀ ਕਰਦਾ ਹੈ ਗਿਆਨਹੀਨ ਗੁਰ ਬਨਤ ਹੈ ਕੋ ਨਮੋ ਨ ਠਾਨੇ ਭਾਈ ਸਾਹਿਬ ਜੀ ਕਹਿੰਦੇ ਮਹਾਰਾਜ ਹੈ ਉਹ ਗਿਆਨ ਤੋਂ ਹੀਣਾ ਸਤਿਗੁਰਾਂ ਦੇ ਪਾਸ ਰਹਿ ਕਰਕੇ ਸਤਿਗੁਰਾਂ ਦੇ ਘਰ ਵਿੱਚ ਜਨਮ ਲੈ ਕਰਕੇ ਉਹਨੇ ਗਿਆਨ ਦੀ ਪ੍ਰਾਪਤੀ ਨਹੀਂ ਕੀਤੀ ਗਿਆਨ ਤੋਂ ਹੀ ਨਾ ਰਹਿ ਗਿਆ ਪਰ ਕਹਿੰਦੇ ਉਹ ਗਿਆਨ ਤੋਂ ਹੀਣਾ ਆਪਣੇ ਆਪ ਨੂੰ ਗੁਰੂ ਬਣਾਉਣਾ ਚਾਹੁੰਦਾ ਹੈ ਕਿ ਮੈਂ ਆਪ ਗੁਰੂ ਬਣਾ ਗੁਰੂ ਨਾਨਕ ਦੀ ਗੁਰਤਾ ਗੱਦੀ ਦਾ ਮਾਲਕ ਬਣਾ ਪਰ ਹੈ ਗਿਆਨ ਤੋਂ ਹੀ ਨਾ ਸੱਖਣਾ ਹੈ ਮਹਾਰਾਜ ਇਸ ਕਰਕੇ ਉਹ ਨਮੋ ਨਾ ਠਾਨੇ ਮਹਾਰਾਜ ਉਹਨੂੰ ਕਿਸੇ ਨੇ ਨਮਸਕਾਰ ਨਹੀਂ ਕਰਨੀ ਅਥਵਾ ਨਹੀਂ ਕਰਦਾ ਮੋਟੀ ਸੰਗਤ ਮੀਣਿਆ ਗੁਰ ਨਿੰਦ ਬਖਾਨਾ ਅਤੇ ਮੀਣਿਆ ਦੀ ਜਿਹੜੀ ਸੰਗਤ ਹੈ ਨਾ ਇਹ ਖੋਟੀ ਸੰਗਤ ਹੈ ਸੰਗਤ ਜੀ ਮੀਣਿਆ ਦੀ ਖੋਟੀ ਸੰਗਤ ਦੇ ਬਾਰੇ ਦੱਸਦੇ ਨੇ ਗੁਰ ਨਿੰਦ ਬਖਾਨੇ ਇਹ ਗੁਰੂ ਕੀ ਨਿੰਦਾ ਕਰਦੇ ਹਨ ਗੁਰੂ ਦੇ ਪਰਤਾਏ ਬਹੁਤ ਅਸਤ ਵਿਅਸਤ ਬੋਲਦੇ ਨੇ ਮਾੜਾ ਬੋਲਦੇ ਨੇ ਇਹ ਮੀਣਿਆਂ ਦੀ ਖੋਟੀ ਸੰਗਤ ਹੈ ਭਾਵੇਂ ਇਹ ਭਾਈ ਗੁਰਦਾਸ ਜੀ ਨੇ ਉਸ ਸਮੇਂ ਦੀਵਾਰ ਦੇ ਅੰਦਰ ਸਾਰਾ ਜ਼ਿਕਰ ਕੀਤਾ ਹੈ ਔਰ ਸਤਿਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰਕੇ ਦੱਸ ਰਹੇ ਹਨ ਤੁਰਮਤ ਜੀਵਤ ਕਰਤ ਹੈ ਜਬ ਕਹਿ ਜਮ ਮਾਰੀ ਮਹਾਰਾਜ ਇਹ ਜਿਉਂਦਿਆਂ ਤਾਂ ਮਾੜੀ ਵੱਤ ਪਿੱਛੇ ਲੱਗ ਕੇ ਜੀ ਰਹੇ ਨੇ ਤੁਰਮਤ ਖੋਟੀ ਵੱਤ ਖੋਟੀ ਵੱਤ ਗ੍ਰਹਿਣ ਕਰਕੇ ਜਿਉਂਦੇ ਨੇ ਪਰ ਜਦੋਂ ਇਹਨਾਂ ਨੂੰ ਪਗੜ ਕਰਕੇ ਜਮਾ ਨੇ ਮਾਰਿਆ ਕੂੜ ਕੋ ਪੱਤਾ ਹੋਏ ਕੋ ਦੁੱਖ ਸਹੇ ਕਰਾਰੇ ਮਹਾਰਾਜ ਉੱਥੇ ਇਹ ਜਿਹੜੇ ਕੋ ਪੱਤੇ ਨੇ ਨਾ ਇਹ ਝੂਠੇ ਹੋਣਗੇ ਅਤੇ ਭਾਰੀ ਦੁੱਖ ਸਹਾਰਨਗੇ ਜਮਾ ਦਾ ਇਤਿਆਦਿਕ ਜਿਸ ਮੈਂ ਕਹਿਓ ਸਭ ਵਾਰ ਸੁਣਾਈ ਮਹਾਰਾਜ ਜਿਹੜੀ ਵਾਰ ਮੈਂ ਉਚਾਰਨ ਕੀਤੀ ਹੈ ਨਾ ਉਸ ਵਾਰ ਦੇ ਅੰਦਰ ਇਸ ਪ੍ਰਕਾਰ ਦਾ ਭਾਵ ਹੈ ਜਿਹੜੀ ਭਾਈ ਗੁਰਦਾਸ ਜੀ ਦੀ 36ਵੀਂ ਵਾਰ ਹੈ ਸੰਗਤ ਜੀ ਉਹਦੇ ਵਿੱਚ ਇਹ ਸਾਰਾ ਜ਼ਿਕਰ ਕੀਤਾ ਹੈ ਮੀਣਿਆਂ ਦਾ ਮੀਣਿਆਂ ਦੀ ਸੰਗਤ ਦਾ ਉਹਨਾਂ ਨੂੰ ਕੈਸਾ ਕੈਸਾ ਦੁੱਖ ਪ੍ਰਾਪਤ ਹੋਵੇਗਾ ਇਹ ਸਾਰਾ ਕੁਛ ਉਹਦੇ ਵਿੱਚ ਜ਼ਿਕਰ ਕੀਤਾ ਗਿਆ ਮੈਂ ਮਾਨੇ ਸ਼੍ਰੀ ਗੁਰੂ ਜੀ ਸੋ ਦੁਸਤ ਬੜਾਈ ਭਾਈ ਸਾਹਿਬ ਜੀ ਕਹਿਣ ਲੱਗੇ ਮਹਾਰਾਜ ਤੁਹਾਡਾ ਭਰਾ ਪ੍ਰਿਤੀ ਚੰਦ ਉਹ ਕੋਈ ਗੱਲ ਨਹੀਂ ਮੰਨਦਾ ਮਹਾਰਾਜ ਬਹੁਤ ਵੱਡਾ ਦੁਸ਼ਟ ਹੈ ਸਿਖਤਾ ਮੈਂ ਤੇ ਯਤਨ ਕਰ ਤੇਲ ਜੋ ਨਿਕਸਾਵੇ ਸੱਚੇ ਪਾਤਸ਼ਾਹ ਜੀ ਜਿਵੇਂ ਕੋਈ ਬੰਦਾ ਯਤਨ ਕਰਕੇ ਰੇਤ ਵਿੱਚੋਂ ਤੇਲ ਕੱਢੇ ਭਾਵ ਉਹ ਯਤਨ ਕਰੇ ਵੀ ਰੇਤ ਵਿੱਚੋਂ ਤੇਲ ਕੱਢ ਲਵਾਂ ਪਰ ਰੇਤ ਵਿੱਚੋਂ ਕਦੇ ਤੇਲ ਨਹੀਂ ਨਿਕਲਦਾ ਉਸ ਬੰਦੇ ਦਾ ਕੀਤਾ ਹੋਇਆ ਇਹ ਯਤਨ ਜਿਹੜਾ ਨਾ ਉਹ ਵਿਅਰਥ ਹੈ ਅੱਜ ਤੀਕਰ ਆਪਾਂ ਵੇਖਿਆ ਨਹੀਂ ਵੀ ਕਿਸੇ ਨੇ ਰੇਤ ਉਹਨੂੰ ਵਿੱਚ ਪਾ ਕੇ ਤੇ ਉਹਦਾ ਤੇਲ ਕੱਢਿਆ ਹੋਵੇ
ਆਪਾਂ ਇਹ ਵੀ ਨਹੀਂ ਕਦੀ ਸੁਣਿਆ ਵੀ ਇਹ ਰੇਤ ਦਾ ਤੇਲ ਹੈ। ਸੰਗਤ ਜੀ ਬਾਕੀ ਤਾਂ ਆਪਾਂ ਸੁਣਦੇ ਹਾਂ ਵੀ ਬਦਾਮ ਰੋਗਣ ਹੈ, ਬਦਾਮਾਂ ਦਾ ਤੇਲ ਹੈ, ਇਹ ਸਰਸੋਂ ਦਾ ਤੇਲ ਹੈ, ਇਹ ਤਿਲਾਂ ਦਾ ਤੇਲ ਹੈ, ਕਈ ਪ੍ਰਕਾਰ ਦੇ ਤੇਲ, ਫੁੱਲਾਂ ਦੇ ਤੇਲ ਕੱਢੇ ਜਾਂਦੇ ਨੇ, ਪਰ ਰੇਤ ਦਾ ਤੇਲ ਆਪਾਂ ਇਹ ਜ਼ਿਕਰ ਨਹੀਂ ਸੁਣਿਆ। ਭਾਈ ਸਾਹਿਬ ਜੀ ਕਹਿੰਦੇ ਨੇ ਮਹਾਰਾਜ ਜੇ ਕੋਈ ਯਤਨ ਕਰੇ ਇਹ ਮੈਂ ਰੇਤ ਵਿੱਚੋਂ ਤੇਲ ਕੱਢ ਲਵਾਂ। ਗਮਟ ਪੀਠ ਪਰ ਭਾਤ ਕਿਸ ਬਹੁ ਬਾਰ ਜਮਾਵੈ। ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਹੀ ਕਮਠ ਪੀਠ ਪਰ ਭਾਤ ਕਿਸ, ਮਹਾਰਾਜ ਜੇ ਕੋਈ ਕਹੇ ਵੀ ਮੈਂ ਕੱਛੂ ਦੀ ਪਿੱਠ ਵਿੱਚ ਵਾਲ ਉਗਾਵਾਂ, ਉਹਦੀ ਪਿੱਠ ਵਿੱਚ ਕੇਸ ਉਗਾਵਾਂ, ਤੇ ਉਹ ਕਿਵੇਂ ਉਗਾਵੇਗਾ? ਨਹੀਂ ਉਗਾ ਸਕਦਾ। ਸਿਰ ਪਰ ਰਾਸ ਸਸੇ ਕੇ ਉਗਵਾਈ ਵਿਖਾਨਾ। ਇਸ ਤਰ੍ਹਾਂ ਮਹਾਰਾਜ ਜੀ ਰਾਸ ਬਣਾਵਾ ਗਧੇ ਦਾ, ਔਰ ਸਸੇ ਨਾਮ ਹੈ ਸਹੇ ਦਾ। ਮਹਾਰਾਜ ਜੇ ਕੋਈ ਕਹੇ ਵੀ ਮੈਂ ਗਧੇ ਤੇ ਸਹੇ ਦੇ ਸਿਰ ਵਿੱਚ ਸਿੰਘ ਪੈਦਾ ਕਰਾਂ, ਤੇ ਉਹ ਕਿਵੇਂ ਕਰੇਗਾ? ਤੋ ਦੁਸਤਨ ਕੇ ਹਿਰਦੇ ਮਹਿ ਗੁਣ ਕਰਹੀ ਮਹਾਨਾ। ਮਹਾਰਾਜ ਇਸ ਤਰ੍ਹਾਂ ਹੀ ਜਿਹੜੇ ਦੁਸ਼ਟ ਆਦਮੀ ਨੇ ਉਹਨਾਂ ਦੇ ਹਿਰਦੇ ਵਿੱਚ ਸੋ ਮਹਾਨ ਗੁਣ ਕਰ ਕਿਵੇਂ ਕਰਨਗੇ? ਜਿਹੜੇ ਦੁਸ਼ਟ ਆਦਮੀ ਨੇ ਉਹਨਾਂ ਦੇ ਹਿਰਦੇ ਘਰ ਵਿੱਚ ਜਿਹੜੇ ਮਹਾਨ ਗੁਣ ਨੇ ਉਹ ਕਰ ਨਹੀਂ ਕਰ ਸਕਦੇ। ਜਿਵੇਂ ਰੇਤ ਵਿੱਚੋਂ ਤੇਲ ਨਹੀਂ ਨਿਕਲ ਸਕਦਾ, ਔਰ ਜਿਵੇਂ ਕੱਛੂ ਦੀ ਪਿੱਠ ਵਿੱਚ ਕੇਸ ਨਹੀਂ ਕੋਈ ਪੈਦਾ ਕਰ ਸਕਦਾ, ਗਧੇ ਦੇ ਸਿਰ ਦੇ ਉੱਤੇ ਸਿੰਘ ਨਹੀਂ ਕੋਈ ਉਗਾ ਸਕਦਾ, ਸਹੇ ਦੇ ਸਿਰ 'ਤੇ ਕੋਈ ਸਿੰਘ ਨਹੀਂ ਪੈਦਾ ਕਰ ਸਕਦਾ, ਇਸੇ ਤਰ੍ਹਾਂ ਮਹਾਰਾਜ ਜਿਹੜੇ ਦੁਸ਼ਟ ਨੇ ਨਾ ਉਹਨਾਂ ਦੇ ਹਿਰਦੇ ਘਰ ਵਿੱਚ ਮਹਾਰਾਜ ਜਿਹੜੇ ਮਹਾਨ ਗੁਣ ਨੇ ਨਾ ਉਹ ਕੋਈ ਪੈਦਾ ਨਹੀਂ ਕਰ ਸਕਦਾ। ਜੇ ਸਰਪਨ ਮਨ ਪ੍ਰਯੁਕਤਾ ਕਿਉਂ ਹੂ ਹੋਏ ਜਾਈ। ਸੋ ਮਹਾਰਾਜ ਜਿਵੇਂ ਸੱਪ ਹੈ ਨਾ, ਤੇ ਸੱਪ ਦਾ ਕਾਣ ਕਿਵੇਂ ਮਿਰਦਤਾ ਦੇ ਵਿੱਚ ਆਵੇਗਾ? ਆਪ ਸੱਪ ਦਾ ਕਾਣ ਕਿਵੇਂ ਕੋਮਲ ਹੋਵੇਗਾ? ਸੱਪ ਦਾ ਕਾਣ ਕੋਮਲ ਨਹੀਂ ਹੁੰਦਾ। ਤੋ ਦੋਸਤੋ ਕੋਈ ਸਰਲਤਾ ਔਰ ਮਹਿ ਉਪਜਾਈ। ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਜਿਹੜੇ ਦੁਸ਼ਟ ਨੇ ਨਾ ਉਹਨਾਂ ਦੇ ਮਨ ਅੰਦਰ ਵੀ ਸਰਲਤਾ ਸੁਭਾਅ ਜਿਹੜਾ ਨਾ ਉਹ ਪੈਦਾ ਨਹੀਂ ਹੋ ਸਕਦਾ। ਆਵਹਿ ਬ੍ਰਹਮਾ ਆਪ ਵੀ ਕੁਟਲੈ ਸਮਝਾਵੈ। ਭਾਈ ਸਾਹਿਬ ਜੀ ਕਹਿੰਦੇ ਮਹਾਰਾਜ ਮਹਾਨ ਵਿਦਵਾਨ ਜਿਹੜਾ ਬ੍ਰਹਮਾ ਹੈ ਨਾ, ਜੇ ਉਹ ਆਪ ਵੀ ਆ ਕਰਕੇ ਸੋ ਇਹ ਜਿਹੜੇ ਕੁਟਲ ਆਦਿਕ ਨੇ ਮਾੜੇ ਸੁਭਾਅ ਵਾਲੇ ਦੁਸ਼ਟ ਆਦਮੀ, ਜੇ ਬ੍ਰਹਮਾ ਆ ਕੇ ਵੀ ਚਾਹੇ ਵੀ ਮੈਂ ਇਹਨਾਂ ਨੂੰ ਸਮਝਾਵਾਂ ਇਹ ਸਮਝ ਜਾਣ ਤਾਂ ਤਉ ਨਾ ਤਦ ਹੈ ਮੂੜਤਾ ਨਹਿ ਗੁਣ ਮਨ ਲਿਆਵੈ। ਸੱਚੇ ਪਾਤਸ਼ਾਹ ਜੀ ਇਹ ਬ੍ਰਹਮੇ ਦੇ ਆ ਕੇ ਵੀ ਨਹੀਂ ਲੱਗਣਗੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਪਿਰਤੀ ਚੰਦ ਦੀ ਉਦਾਹਰਣਾ ਦਿੱਤੀ ਹੈ ਕਿ ਐਸੇ ਜਿਹੜੇ ਮੂਰਖ ਨੇ ਔਰ ਦੁਸ਼ਟ ਆਈ ਵਾਲੇ ਨੇ ਉਹਨਾਂ ਨੂੰ ਭਾਵੇਂ ਕੋਈ ਕਿੱਡਾ ਵੀ ਵਿਦਵਾਨ ਆ ਕੇ ਸਮਝਾਵੇ
ਉਹ ਸਮਝਦੇ ਨਹੀਂ ਕਿਉਂਕਿ ਉਹਨਾਂ ਦੇ ਮਨ ਅੰਦਰ ਉਹ ਗੱਲ ਨਹੀਂ ਬੈਠਦੀ। ਇਸ ਕਰਕੇ ਮਹਾਰਾਜ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੇ ਬ੍ਰਹਮਾ ਵੀ ਆ ਜਾਵੇ ਤਾਂ ਵੀ ਉਹਨਾਂ ਮੂਰਖਾਂ ਨੂੰ ਔਰ ਉਹਨਾਂ ਮੂਰਖਾਂ ਦੇ ਅੰਦਰ ਜਿਹੜੇ ਸ਼ੁਭ ਗੁਣ ਨੇ ਨਾ ਉਹ ਗੁਣ ਨਹੀਂ ਲਿਆ ਸਕਦਾ। ਬ੍ਰਹਮਾ ਵੀ ਉਹਨਾਂ ਦੇ ਮਨ ਅੰਦਰ ਚੰਗੇ ਗੁਣ ਜਿਹੜੇ ਉਹ ਪੈਦਾ ਨਹੀਂ ਕਰ ਸਕਦਾ। ਮੈਂ ਬਹੁ ਵਾਰੀ ਬਿਨਾਂ ਕਰ ਬੰਦੇ ਜੁਗ ਪਾਨਾ। ਸੱਚੇ ਪਾਤਸ਼ਾਹ ਜੀ, ਮੈਂ ਤੁਹਾਡੇ ਭਰਾਤਾ ਦੇ ਗਾੜੀ ਇੱਕ ਵਾਰ ਨਹੀਂ ਬਹੁਤ ਵਾਰ ਬੇਨਤੀਆਂ ਕੀਤੀਆਂ ਨੇ, ਹੱਥ ਜੋੜ ਜੋੜ ਕੇ ਬੇਨਤੀਆਂ ਕੀਤੀਆਂ ਹਨ। ਰਹੋ ਮੇਲ ਤਜ ਬੈਰ ਇੱਕ ਕਹਿਓ ਨਾ ਮਾਨਾ। ਬੇਨਤੀ ਕੀਤੀ, ਬਾਬਾ ਜੀ ਤੁਸੀਂ ਵੈਰ ਭਾਵਨਾ ਨੂੰ ਛੱਡ ਕੇ ਗੁਰੂ ਅਰਜਨ ਦੇਵ ਜੀ ਦੇ ਨਾਲ ਮੇਲ ਕਰ ਲਵੋ। ਪਰ ਉਹ ਇੱਕੋ ਹੀ ਗੱਲ ਕਰੀ ਜਾਂਦਾ ਹੈ ਕਿ ਅਰਜਨ ਸਰਕਾਰ ਤੋਂ ਡਰਦਾ ਹੋਇਆ ਤੁਹਾਨੂੰ ਵਾਰ ਵਾਰ ਮੇਰੇ ਕੋਲ ਭੇਜਦਾ ਹੈ ਵੀ ਇਹਨੂੰ ਮਨਾਓ। ਫਿਰ ਤੀਜਾ ਦੀ ਸੋਚ ਵੇਖੋ ਕੈਸੀ ਹੈ। ਪਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦਾ ਨਿਰਦੁਲ ਸੁਭਾਅ ਹੈ, ਮਨ ਵਿੱਚ ਦਇਆ ਹੈ। ਸੰਗਤ ਜੀ, ਅੱਜ ਦਾ ਸਮਾਂ ਹੁੰਦਾ ਭਰਾ ਪਿੰਡੋਂ ਗਿਆ ਹੋਵੇ ਅਤੇ ਦੂਜਾ ਭਰਾ ਕਹਿੰਦਾ ਵੀ ਚੱਲ ਠੀਕ ਹੈ ਗਿਆ ਅਤੇ ਜਾਣ ਦਿਓ। ਪਰ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਵਾਰ ਵਾਰ ਸਿੱਖਾਂ ਨੂੰ ਮਗਰ ਭੇਜਦੇ ਨੇ ਵੀ ਉਹਨਾਂ ਨੂੰ ਕਹੋ ਆ ਜਾਓ ਵਾਪਸ ਅਤੇ ਅੰਮ੍ਰਿਤਸਰ ਵੱਸੋ। ਪਰ ਉਹਦੀ ਦ੍ਰਿਸ਼ਟੀ ਦੇ ਵਿੱਚ ਕਿਤਨਾ ਫਰਕ ਹੈ। ਉਹ ਇੱਕ ਗੱਲ ਸਮਝ ਕੇ ਬੈਠਾ ਵੀ ਗੁਰੂ ਅਰਜਨ ਦੇਵ ਜੀ ਮੇਰੇ ਤੋਂ ਡਰਦੇ ਨੇ ਤਾਂ ਕਰਕੇ ਉਹ ਵਾਰ ਵਾਰ ਭੇਜਦੇ ਨੇ। ਅਤੇ ਭਾਈ ਸਾਹਿਬ ਵੀ ਕਹਿੰਦੇ ਮਹਾਰਾਜ ਮੈਂ ਤਾਂ ਵਾਰ ਵਾਰ ਹੱਥ ਜੋੜ ਕੇ ਬੇਨਤੀ ਕੀਤੀ ਵੀ ਤੁਸੀਂ ਵੈਰ ਭਾਵ ਨੂੰ ਛੱਡ ਕੇ ਸਤਿਗੁਰਾਂ ਦੇ ਨਾਲ ਮਿਲਾਪ ਕਰੋ। ਉਲਟੋ ਗਾਰ ਨਿਕਾਰ ਤੋਂ ਬਹੁ ਕਹਿਸ ਕਠੂਰਾ। ਪਰ ਉਹ ਇੱਕ ਵੀ ਨਹੀਂ ਮੰਨਦਾ ਮਹਾਰਾਜ, ਇੱਕ ਗੱਲ ਵੀ ਉਹਨੇ ਨਹੀਂ ਮੰਨੀ। ਉਹ ਤਾਂ ਉਲਟੋ ਗਾਲਾਂ ਕੱਢਦਾ ਹੈ। ਪ੍ਰਿਤੀ ਚੰਦ ਦਾ ਸੁਭਾਅ ਐਸਾ ਸੰਗਤ ਜੀ, ਜਦੋਂ ਪੰਜਵੇਂ ਪਾਤਸ਼ਾਹ ਜੀ ਨੂੰ ਦਸਤਾਰ ਬੰਦੀ ਹੋਈ ਤਾਂ ਉਦੋਂ ਵੀ ਪ੍ਰਿਤੀ ਚੰਦ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਅਤੇ ਭਾਈ ਗੁਰਦਾਸ ਜੀ ਨੂੰ ਗਾਲਾਂ ਕੱਢੀਆਂ, ਇਹ ਸਾਰਾ ਪੇੜਾ ਤੁਸਾਂ ਹੀ ਗਰਕ ਕੀਤਾ, ਨਹੀਂ ਤੇ ਗੁਰਤਾ ਗੱਦੀ ਮੇਰੇ ਕੋਲ ਹੋਣੀ ਸੀ। ਉਦੋਂ ਵੀ ਇਹਨੇ ਇਹਨਾਂ ਦੋ ਗੁਰਮੁਖ ਗੁਰਸਿੱਖਾਂ ਨੂੰ ਗਾਲਾਂ ਕੱਢੀਆਂ ਅਤੇ ਭਾਈ ਸਾਹਿਬ ਜੀ ਕਹਿੰਦੇ ਮਹਾਰਾਜ ਉਹ ਤਾਂ ਹੁਣ ਵੀ ਉਲਟਾ ਹੀ ਗਾਲਾਂ ਕੱਢਦਾ ਹੈ ਤੇ ਬਹੁਤ ਕਠੋਰ ਵਚਨ ਬੋਲਦਾ ਹੈ। ਅਤ ਅਜੋਗ ਬੋਲਤ ਭਇਓ ਤਬ ਤਿਓ ਨਹਿ ਥੋਰਾ। ਸੱਚੇ ਪਾਤਸ਼ਾਹ ਜੀ ਅਤਿਅੰਤ ਹੀ ਅਯੋਗ ਗੱਲਾਂ ਕਰਦਾ ਹੈ ਜਿਹੜੀਆਂ ਨਾ ਕਰਨ ਵਾਲੀਆਂ। ਮਹਾਰਾਜ ਉਹ ਮੈਂ ਦੱਸ ਨਹੀਂ ਸਕਦਾ ਜਿਹੜੀਆਂ ਉਹਨੇ ਗੱਲਾਂ ਕੀਤੀਆਂ ਨੇ। ਬੋਲਤ ਪਇਓ, ਅਯੋਗ ਬੋਲਦਾ ਹੋਇਆ ਸੋ ਤਪ ਤਜਿਓ ਨਾ ਥੋਰਾ। ਸੋ ਕਹਿੰਦੇ ਨੇ ਵੀ ਉਹਨੇ ਰੰਚਕ ਮਾਤਰ ਥੋੜ੍ਹਾ ਜਿੰਨਾ ਵੀ ਸੋ ਕਹਿੰਦੇ ਨੇ ਬੋਲਣ ਤੋਂ ਤਿਆਗ ਨਹੀਂ ਕੀਤਾ, ਛੱਡਿਆ ਨਹੀਂ। ਸਾਬ ਦਾਵ ਕੀ ਰੀਤ ਸਭ ਕਹਿ ਬਹੁਤ ਸੁਣਾਏ। ਸੋ ਮਹਾਰਾਜ ਉਹ ਅਤਿਅੰਤ ਅਯੋਗ ਬੋਲਦਾ ਹੈ ਅਤੇ ਥੋੜ੍ਹਾ ਨਹੀਂ ਬਹੁਤ ਜ਼ਿਆਦਾ ਤਪਦੇ ਹੋ। ਉਹ ਤਪਿਆ ਹੋਇਆ ਹੈ ਮਹਾਰਾਜ, ਐਂ ਅੱਗ ਵਾਕੂ ਲਾਲ ਹੋਇਆ ਪਿਆ ਹੈ ਪ੍ਰਿਥੀ ਚੰਦ।
ਸ਼ਾਬਦਾਮ ਕੀ ਰੀਤ ਸਭ ਕਹਿ ਬਹੁ ਸੁਣਾਈ। ਸੋ ਇਸ ਤਰੀਕੇ ਦੇ ਨਾਲ ਕਹਿੰਦੇ ਨੇ ਸ਼ਾਬਦਾਮ ਤੋਂ ਮੁਰਾਦ ਨੀਤੀ ਦੀ ਹੈ, ਨਿਮਰਤਾ ਦੇ ਨਾਲ ਧਰਮ ਦੀ ਗੱਲ ਦੱਸਣ ਤੋਂ ਛੁੱਟ ਮੈਂ ਨੀਤੀ ਦੇ ਪਹਿਲੂ ਵੀ ਦਿਖਾ ਕੇ ਸਮਝਾਇਆ ਕਿ ਮਿਲਾਪ ਚੰਗਾ ਹੈ। ਏਕ ਨਾ ਮਾਨੀ ਭਲੀ ਕਰ ਠਾਨੀ ਕੁੱਟ ਲਾਏ। ਪਰ ਉਹਨੇ ਮੇਰੀ ਇੱਕ ਵੀ ਗੱਲ ਚੰਗੀ ਕਰਕੇ ਨਹੀਂ ਮੰਨੀ ਮਹਾਰਾਜ, ਸੋ ਉਹਨੇ ਤਾਂ ਕੁਟਲਤਾਈ ਹੀ ਕੀਤੀ ਹੈ। ਏਕ ਸਮ ਬਸਦਾ ਸੁਭ ਕਰਿਆ ਮੇਰੇ ਦੁਤਾਬ ਉਹ ਭਾਤੀ। ਸੋ ਕਹਿੰਦੇ ਨੇ ਪਿਰਤ ਵੀ ਸ੍ਰੇਸ਼ਟ ਪੱਧਰੀ ਕਰੀਏ ਤੇ ਕੋਮਲਤਾ ਬਹੁਤ ਤਰ੍ਹਾਂ ਕਰੀਏ। ਪਰ ਬੱਕਰ ਚਲੇ ਪਨਗ ਤਹਾ ਇਮ ਕੁਟਲਨ ਬਾਤੀ। ਕਹਿੰਦੇ ਨੇ ਪਿਰਤ ਵੀ ਉੱਚੀ ਨੀਵੀਂ ਹੋਵੇ ਨਾ ਧਰਤੀ, ਤੇ ਉਹਨੂੰ ਕਿਰਾਏ ਦੇ ਨਾਲ ਭਾਵੇਂ ਆਪਾਂ ਸਿੱਧੀ ਕਰ ਲਈਏ, ਕਰਾ ਕੇ ਪੱਧਰੀ ਕਰ ਲਈਏ। ਸੋ ਇਸੇ ਤਰ੍ਹਾਂ ਹੀ ਧਰਤੀ ਭਾਵੇਂ ਪੱਧਰੀ ਹੋਵੇ ਪਰ ਜਿਹੜਾ ਸੱਪ ਹੈ ਨਾ ਪਨ, ਜਦੋਂ ਉਹ ਚੱਲਦਾ ਉਹ ਵਿੰਗ ਤੜਿੰਗਾ ਹੀ ਚੱਲਦਾ, ਉਹ ਵਿੰਗ ਪਾ ਕੇ ਹੀ ਤੁਰਦਾ ਹੈ। ਇਸ ਕਰਕੇ ਮਹਾਰਾਜ ਇਹ ਜਿਹੜੇ ਦੁਸ਼ਟ ਨੇ ਨਾ ਇਹ ਕੁਟਲਤਾ ਵਾਲੀਆਂ ਬਾਤਾਂ ਕਰਦੇ ਹਨ, ਇਹਨਾਂ ਨੂੰ ਭਾਵੇਂ ਜਿੰਨਾ ਮਰਜ਼ੀ ਸਮਝਾਈਏ ਮਹਾਰਾਜ ਇਹ ਸਿੱਧੇ ਮਾਰਗ 'ਤੇ ਨਹੀਂ ਚੱਲਦੇ। ਸੁਣੋ ਗੁਰੂ ਜੀ ਵਾਰ ਇਹ ਲਿਖ ਤਹਾਂ ਪਠਾਈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਮਹਾਰਾਜ ਮੇਰੀ ਬੇਨਤੀ ਹੈ ਕਿ ਇਹਨਾਂ ਦੇ ਵਰਤਾਏ ਵਿਵਹਾਰ ਲਿਖ ਕੇ ਆਪ ਜੀ ਦੇ ਪਾਸ ਭੇਜ ਦਿੱਤੀ ਹੈ। ਨਿਜ ਔਗਣ ਨਾ ਪਰਖ ਹੈ ਮੋਹਿ ਬੁਰਾ ਅਲਾਈ। ਸੋ ਇਸ ਤਰੀਕੇ ਦੇ ਨਾਲ ਨਿਜ ਔਗਣ ਨਾ ਪਰਖ ਹੈ ਮੋਹਿ ਬੁਰਾ ਅਲਾਈ। ਮਹਾਰਾਜ ਪਿਰਤੀ ਚੰਦ ਨੇ ਆਪਣੇ ਔਗਣ ਨਹੀਂ ਪਰਖੇ, ਆਪਣੇ ਔਗਣ ਨਹੀਂ ਵੇਖੇ। ਜਿਵੇਂ ਕਈ ਵਾਰ ਸਿਆਣੇ ਕਹਿ ਦਿੰਦੇ ਨੇ ਕਿ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਵਾਰਨਾ ਚਾਹੀਦਾ। ਪਿਰਤੀ ਚੰਦ ਨੇ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਫੇਰਿਆ ਕਿ ਮੇਰੇ ਵਿੱਚ ਕਿੰਨੇ ਔਗਣ ਨੇ, ਪਰ ਉਹ ਇੱਕੋ ਹੀ ਕੁਟਲਤਾਈ ਦੀਆਂ ਵਿਚਾਰਾਂ ਕਰਦਾ ਰਿਹਾ। ਇਸ ਕਰਕੇ ਸੋ ਹੋਏ ਬੁਰਾ ਅਲਾਈ ਮਹਾਰਾਜ ਮੈਨੂੰ ਉਹਨੇ ਬਹੁਤ ਬੁਰਾ ਭਲਾ ਬੋਲਣਾ ਕੀਤਾ ਹੈ। ਵਟ ਕਾ ਜਾਣੇ ਗੋਪਲੂ ਜੋ ਦੋਸ ਉਚਾਰੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਮਹਾਰਾਜ ਜਿਹੜੀ ਵਾਰ ਮੈਂ ਲਿਖੀ ਹੈ ਨਾ ਉਸ ਵਾਰ ਦੇ ਅੰਦਰ ਜੋ ਜੋ ਉਹਨੇ ਮੈਨੂੰ ਬੋਲਿਆ ਹੈ ਨਾ ਜੀ ਮਹਾਰਾਜ ਮੈਂ ਉਹ ਸਾਰਾ ਕੁਝ ਲਿਖ ਕੇ ਆਪ ਜੀ ਨੂੰ ਭੇਜ ਦਿੱਤਾ ਹੈ। ਜਦੋਂ ਆਪ ਜੀ ਪੜ੍ਹੋਗੇ ਤੇ ਆਪ ਜੀ ਨੂੰ ਪਤਾ ਲੱਗ ਜਾਵੇਗਾ ਕਿ ਉਹ ਕਿੱਡਾ ਕੁਟਲ ਹੈ, ਕਿੱਡਾ ਦੁਸ਼ਟ ਹੈ, ਕਿੱਡਾ ਕਠੋਰ ਹੈ ਜੋ ਉਹਨੇ ਮੈਨੂੰ ਬੋਲਿਆ। ਦੋਸ਼ ਜਿਹੜੇ ਸੀ ਉਹ ਸਾਰੇ ਮੈਂ ਲਿਖ ਦਿੱਤੇ ਹਨ। ਇਹੀ ਪੇਟ ਤੇ ਜੋਗ ਕੀ ਮੈਂ ਪਠੀ ਵਿਚਾਰੇ। ਸੱਚੇ ਪਾਤਸ਼ਾਹ ਜੀ ਅਸਲ ਦੇ ਵਿੱਚ ਇਹੀ ਪੇੜ ਤੇ ਜੋਗ ਸੀ, ਉਸ ਪਿਰਤੀਏ ਨੂੰ ਇਹੀ ਭੇਟਾ ਯੋਗ ਬਣਦੀ ਸੀ ਕਿਉਂਕਿ ਉਹ ਹੋਰ ਕਿਸੇ ਵਿਚਾਰ ਦੇ ਯੋਗ ਨਹੀਂ ਸੀ। ਜਿਹੜੀਆਂ ਗੱਲਾਂ ਵਾਰ ਦੇ ਵਿੱਚ ਮੈਂ ਲਿਖ ਦਿੱਤੀਆਂ ਨੇ ਨਾ ਇਹੀ ਉਹਦੀ ਭੇਟਾ ਹੈ, ਜੋ ਕੁਛ ਉਹਨੇ ਬੋਲਿਆ ਇਹ ਮੈਂ ਉਹਨੂੰ ਭੇਟਾ ਵਾਸਤੇ ਵਾਰ ਉਚਾਰਨ ਕੀਤੀ ਹੈ। ਸੋ ਮੈਂ ਪੜ੍ਹੀ ਵਿਚਾਰੇ, ਮਹਾਰਾਜ ਮੈਂ ਵਿਚਾਰ ਕੇ ਪੜ੍ਹ ਕੇ ਇਹ ਭੇਟਾ ਉਹਨੂੰ ਕੀਤੀ ਹੈ। ਸੁਣ ਸ਼੍ਰੀ ਗੁਰੂ ਅਰਜਨ ਕਹਿਓ ਕੁਟਲ ਜੋ ਮਤ ਨੀਚਾ।
ਵਾਹਿਗੁਰੂ ਸਾਹਿਬ ਜੀ ਸੁਣ ਕਰਕੇ ਭਾਈ ਗੁਰਦਾਸ ਜੀ ਦੀਆਂ ਗੱਲਾਂ ਤੇ ਹਜ਼ੂਰ ਕਹਿਣ ਲੱਗੇ ਹੋਟਲ ਜੋ ਮਤ ਨੀਚਾ। ਕਹਿਣ ਲੱਗੇ ਭਾਈ ਗੁਰਦਾਸ ਜੀ ਜਿਹੜੇ ਕੁਟਲ ਨੇ ਕਟੋਰ ਨੇ ਔਰ ਮਤ ਕਰਕੇ ਨੀਚ ਹਨ। ਅਗਰ ਤਿਨਹ ਕੋ ਨਿਮਰ ਜੋ ਹੋਏ ਦੋਸਨ ਸੀਚਾ। ਉਹਨਾਂ ਦੇ ਅੱਗੇ ਨਿਮਣਾ ਜਿਹੜਾ ਹੈ ਨਾ ਉਹ ਦੋਸ਼ਾਂ ਨੂੰ ਸਿੰਜਣਾ ਹੈ। ਦੁਖਦ ਬਰੋ ਤਿਹ ਜਾਨੀਏ ਅਬ ਲਿਹੋ ਪਤਿਆਈ। ਸੋ ਦੁਖਦ ਬਰੋ ਤਿਹ ਜਾਨੀਏ, ਇਉਂ ਜਾਣ ਲਓ ਵੀ ਇਹ ਬਹੁਤ ਮਾੜਾ ਦੁੱਖ ਹੈ, ਹੁਣ ਤੁਸੀਂ ਆਪ ਹੀ ਪਤਿਆ ਲੈਣਾ। ਭਲੀ ਬਾਤ ਨਹਿ ਹੋਤ ਹੈ ਦੇਵਤ ਬੁਰਿਆਈ। ਸੋ ਇਹਦੇ ਵਿੱਚ ਕੋਈ ਚੰਗੀ ਗੱਲ ਨਹੀਂ ਹੁੰਦੀ ਜਿਹੜਾ ਦੂਜਿਆਂ ਨੂੰ ਬੁਰਿਆਈ ਦਿੰਦਾ ਹੈ। ਨਿਜ ਪਿਤ ਕੋ ਸੁਤ ਜਾਣਕੈ ਕਰ ਹੇਤ ਹਕਾਰਾ। ਸੋ ਅਸੀਂ ਤਾਂ ਪਿਰਤੀ ਚੰਗ ਨੂੰ ਆਪਣੇ ਪਿਤਾ ਗੁਰੂ ਰਾਮਦਾਸ ਜੀ ਦਾ ਵੱਡਾ ਸੁਪੁੱਤਰ ਜਾਣ ਕੇ ਵਾਪਸ ਬੁਲਾਇਆ ਸੀ, ਉਹਦੇ ਨਾਲ ਪਿਆਰ ਕੀਤਾ ਸੀ ਕਿ ਉਹ ਵਾਪਸ ਆ ਜਾਵੇ, ਪਰ ਉਹਨੇ ਸਾਡੀ ਇਸ ਗੱਲ ਦਾ ਉਲਟ ਹੀ ਜਵਾਬ ਸਮਝਿਆ ਹੈ। ਦਰਪਤ ਮੁਸਤੇ ਦੋਸ਼ ਦੇ ਅਹੰਕਾਰ ਅਫਾਰਾ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਉਹ ਤਾਂ ਇਉਂ ਸਮਝਦਾ ਰਿਹਾ ਕਿ ਜਿਵੇਂ ਗੁਰੂ ਅਰਜਨ ਦੇਵ ਜੀ ਡਰਦੇ ਹੀ ਮੈਨੂੰ ਵਾਪਸ ਬੁਲਾ ਰਹੇ ਨੇ ਅਤੇ ਮੇਰੇ ਤੇ ਉਹਨੇ ਕਈ ਤਰ੍ਹਾਂ ਦੇ ਦੋਸ਼ ਆਰੋਪੇ ਹਨ ਜਿਹੜਾ ਹੰਕਾਰ ਦੇ ਵਿੱਚ ਆਪਰਿਆ ਹੋਇਆ ਸੀ। ਆਪਣੇ ਕਸ਼ੂ ਕਹੀਜੀਏ ਸੋ ਕਰੋ ਪੁਕਾਰਾ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਆਪਣੇ ਕੁਛ ਕਹੀਜੀਏ, ਹੁਣ ਉਹਨੂੰ ਆਪਾਂ ਕੁਛ ਵੀ ਨਾ ਕਹੀਏ ਅਤੇ ਸੋ ਕਰੋ ਪੁਕਾਰਾ। ਮਹਾਰਾਜ ਸਾਹਿਬ ਜੀ ਕਹਿੰਦੇ ਨੇ ਵੀ ਕਰਨਾ ਇਹੋ ਹੀ ਹੈ ਕਿ ਉਹ ਜੋ ਪੁਕਾਰ ਕਰਨੀ ਚਾਹੁੰਦਾ ਹੈ ਉਹ ਕਰ ਲਵੇ। ਸ੍ਰੀ ਗੁਰੂ ਨਾਨਕ ਜੋ ਕਰੇ ਸੋਈ ਹੋਏ ਕਾਰਾ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਪਰਮੇਸ਼ਰ ਸਰੂਪ ਸਤਿਗੁਰੂ ਜੋ ਕਰਨਗੇ ਉਹੀ ਕਾਰ ਹੋਵੇਗੀ। ਗੁਰ ਕਰ ਆਗੈ ਦੀਨ ਬਾਨ ਬਿਰਤੀ ਨਿਤ ਠਾਨ। ਪਿਰਤੀ ਚੰਦ ਨੇਤਾ ਪ੍ਰਾਪਤ ਰੋਜ਼ਾਨਾ ਹੀ ਦੀਨ ਹੋ ਕਰਕੇ ਗਰੀਬਾਂ ਦੀ ਤਰ੍ਹਾਂ ਨਿਮਰਤਾ ਧਾਰ ਕੇ ਤੇ ਤੁਰਕਾਂ ਦੇ ਗਾੜੀ ਜਾ ਜਾ ਕੇ ਰੋਜ਼ਾਨਾ ਬੇਨਤੀਆਂ ਕਰਦਾ ਹੈ। ਵੱਡਿਆਂ ਕੀ ਵੜਤਾ ਜੋ ਥੀ ਨਹਿਰ ਦੇ ਪਛਾਨੈ। ਜਿਹੜੀ ਸਾਡੇ ਵੱਡਿਆਂ ਦੀ ਵਡਿਆਈ ਸੀ ਧੰਨ ਗੁਰੂ ਨਾਨਕ ਦੇਵ ਜੀ ਦੀ, ਸਤਿਗੁਰਾਂ ਦੀ ਪਾਵਨ ਜੋਤ ਦੀ ਜਿਹੜੀ ਵਡਿਆਈ ਸੀ, ਉਸ ਵਡਿਆਈ ਨੂੰ ਪਿਰਤੀ ਚੰਦ ਨੇ ਜਾਣਿਆ ਨਹੀਂ, ਉਹਦੀ ਪਹਿਚਾਣ ਨਹੀਂ ਕੀਤੀ। ਮਾਤ ਮੂਰਖ ਹੋਰਾ ਪਇਓ ਨਿਜ ਧਰਮ ਵਿਗਾਰਾ। ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਜੀ ਉਹ ਮੂਰਖ ਹੈ, ਪਿਰਤੀ ਚੰਦ ਮਤ ਦਾ ਔਲਾ ਹੈ ਜਿਸਨੇ ਆਪਣਾ ਧਰਮ ਵਿਗਾੜ ਲਿਆ ਹੈ, ਭਾਵ ਆਪਣੇ ਦੀਨ ਨੂੰ ਜੋ ਸਭ ਤੋਂ ਉੱਚਾ ਧਰਮ ਹੈ ਸਿੱਖ ਧਰਮ, ਜਿਸ ਦੀ ਆਰੰਭਤਾ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਦੇਵ ਜੀ ਨੇ ਕੀਤੀ, ਐਸਾ ਧਰਮ ਜਿਹੜਾ ਸੀ ਉਹਨੇ ਵਿਗਾੜ ਲਿਆ ਹੈ ਤੁਰਕਾਂ ਦੇ ਗਾੜੀ ਹੱਥ ਜੋੜ ਜੋੜ ਕੇ। ਆਤ ਕਸ਼ੂ ਨ ਆਵਹੀ ਮਲ ਸ਼ਾਨ ਇਸ਼ਾਰਾ। ਪਰ ਯਾਦ ਰੱਖਿਓ ਭਾਈ ਸਾਹਿਬ ਜੀ, ਪਿਰਤੀ ਚੰਦ ਦੇ ਹੱਥ ਕੁਛ ਵੀ ਨਹੀਂ ਆਵੇਗਾ, ਜਿਸ ਕਰਕੇ ਉਹ ਇਹ ਸਾਰਾ ਕੁਛ ਕਰ ਰਿਹਾ ਹੈ ਨਾ, ਉਹਦੇ ਹੱਥ ਵਿੱਚ ਕੁਛ ਵੀ ਨਹੀਂ ਆਵੇਗਾ
महाराज साहब जी कहते हैं केवल वो खा के छाणेगा, सवा छाण के वो हाथ की मिलेगा, सवा दे विचों ते लभणा कुछ नहीं। इस करके हजूर कहते हैं भाई साहब जी वो तो सवा ही छाणेगा, वो हाथ कुछ भी नहीं आवेगा। श्री गुरु मोहन धार कहो पाक नह फेरा। इस तरह महाराज साहब जी ने भाई साहब भाई गुरदास जी तो वचन सुन करके अते जो अपने वचन सन वो भाई साहब भाई गुरदास जी नूं सुना करके सतगुरां ने चुप धारण कर लीती है। इस तो उपरंत सतगुरां ने फिर कोई वचन नहीं किया। माणा श्री करतार को जाने नीको हेर। हजूर कह लगे कि भाणा जो हुक्म अकाल पुरख वाहिगुरु का है भाई साहब जी हुण उहदे हुक्म नूं जानना करो, क्योंकि अपना किता किसी दा होवै साडा अपना किता कुछ भी नहीं हो सकता। जो कुछ करता है वह परमेश्वर आप ही करता है। इस करके हुण तां उहदे हुक्म विच है जो कुछ भी है। संगत जी इवों हजूर वचन करके इत्थे सतगुरां ने अपने वचनां दी समाप्ति कीती है। सो इत्थे इत्याह वी टिक गया है, समाप्त होया है। जिवें अगले इत्याह विच प्रति चंद जागीर नूं मिलेगा वो विचार आवेगी सतगुरु की कृपा नाल, आपां अगे विचारांगे। सो अज दे इत्याह विचों सानूं इह सिख्या मिलदी है कि निंदा भली किसी की नहीं, किसी की भी निंदा करनी ठीक नहीं, पर जिन्हां नूं निंदा का सवाद पैदा हो जाता है उन्हां नूं जिन्ना मर्जी समझाइए, जिन्नियां मर्जी आपां उन्हां नूं ज्ञान दीआं गल्लां दसीए पर वह समझते नहीं। जिवें इतिहास के अंदर उदाहरण दित्तियां ने, रेत विच्चों तेल नहीं निकलता, कछू की पिट के उत्ते वाल नहीं उगते, इस तरह गधे ते सहे दे सिर ते सिंग पैदा नहीं होते। संगत जी इस तरह जिहड़े दुष्ट सुभाव वाले ने, करूर सुभाव वाले ने, उन्हां नूं जिन्ना मर्जी कोई समझाई जावे वो समझते नहीं। इत्थे इस त्याग की समाप्ति होई है जी। दोहरा प्रतिया पाछे दुखी हुई समाप्त। एम कह श्री गुरु मोहन धार कहो बात नह फेर। पाड़ा श्री करतार को जाने नी को हेर। वाहिगुरु जी का खालसा वाहिगुरु जी की फतेह।